वाहेगुरु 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 जी की फतेह। एक ओंकार सतनाम करता पुरख निर्भव गुर परसा गुर परसा जतन बहुत मैं कर रहे हो मिट्यो न मन को दुर्मत स्यो नानक फध्यो राख ले हो भगवान दुर्मत स्यो नानक पदयो राख ले हो भगवान
राख ले हो भगवान। साधो मन का मान त्यागो, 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 जपो साधो मन का मान त्यागो, काम क्रोध संगत दुर्जन की काते अहनिस भागो, काम क्रोध संगत दुर्जन की ताते अहनिस भागो, ताते अहनिस भागो, ताते अहनिस साधो मन का मान त्यागो, साधो मन का मान त्यागो, साधो मन का
सुख दुख दोनों सम कर जाने और मान अपमान हरक शोक दे रहे दीता तिन जग तक पछाना हरख शोक दे रहे दीता तिन जग तत पछाना तिन जग तत पछाना तिन जग तत पछाना साधु उस्तत निंदा दो आगे खुटे पद निर्माना जन नानक इह खेल कठिन है किन्हों गुरमुख जाना जन नानक खेल कठिन है किन्हों गुरमुख जाना किन्हों गुरमुख जाना किन्हों गुरमुख
ਧੰਨ ਗੁਰੂ ਤੇਗ ਬਹਾਦਰ ਸਾਹਿਬ ਬਿਰਾਜਮਾਨ ਹਨ। ਇੱਕ ਪੰਡਿਤ ਜੀ ਸਤਿਗੁਰਾਂ ਦੇ ਦਰ ਤੇ ਆਏ ਤੇ ਪੰਡਿਤ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਗੱਲ ਕਹੀ। ਸਾਹਿਬ ਜੀ, ਬੁੱਧੀ ਦੇ ਹੁੰਦਿਆਂ ਮਨੁੱਖ ਕਰਾਹੇ ਪੈ ਜਾਂਦਾ ਹੈ, ਕਾਰਨ ਕੀ ਹੈ? ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਉਸ ਪੰਡਿਤ ਜੀ ਨੂੰ ਸਮਝਾਇਆ, ਬੁੱਧੀ ਤ੍ਰਿਸ਼ਨਾ ਦੇ ਅਧੀਨ ਹੈ, ਤ੍ਰਿਸ਼ਨਾ ਹਉਮੈ ਵਿੱਚੋਂ ਪੈਦਾ ਹੁੰਦੀ ਹੈ, ਪੰਜ ਵਿਕਾਰ ਅੰਦਰ ਵੜ ਕੇ ਰੌਲਾ ਪਾਉਣ ਲੱਗ ਪੈਂਦੇ ਹਨ ਤੇ ਬੁੱਧੀ ਦੇ ਹੁੰਦਿਆਂ ਮਨੁੱਖ ਕਿਰਾਏ ਪੈ ਜਾਂਦਾ ਹੈ। ਉੱਥੇ ਫਿਰ ਬਨਾਰਸ ਵਿਖੇ ਇਹ ਸ਼ਬਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਪੰਡਿਤ ਜੀ ਦੇ ਸਨਮੁੱਖ ਉਚਾਰਿਆ, ਸਾਧੋ ਮਨ ਕਾ ਮਾਨ ਤਿਆਗੋ। ਬੇਨਤੀ ਕਰਾਂ, ਮਨੁੱਖ ਖਾਣਾ ਪੀਣਾ ਛੱਡ ਸਕਦਾ ਹੈ, ਘਰ ਬਾਰ ਤਿਆਗ ਸਕਦਾ, ਇੱਥੋਂ ਤੱਕ ਸਰੀਰ ਵੀ ਛੱਡ ਸਕਦਾ ਹੈ, ਪਰ ਹੰਕਾਰ ਨਹੀਂ ਛੱਡਦਾ, ਮਰਨ ਤੋਂ ਬਾਅਦ ਵੀ ਨਾਲ ਜਾਂਦਾ ਤੇ ਰੱਬ ਕਹਿੰਦਾ ਇਸ ਨੂੰ ਇੱਕ ਹੋਰ ਜਨਮ ਦੇ ਦੇ। ਮਾਨ ਇਤਨਾ ਖਤਰਨਾਕ ਹੈ, ਭਗਤ ਕਬੀਰ ਜੀ ਦੇ ਅੰਮ੍ਰਿਤ ਬਚਨ ਹਨ, ਕਬੀਰ ਮਾਇਆ ਤਜੀ ਤਾ ਕਿਆ ਹੁਆ ਜੋ ਮਾਨ ਤਜਿਆ ਨਾ ਜਾਏ। ਕੀ ਹੋਇਆ? ਤੂੰ ਮਾਇਆ ਛੱਡ ਦਿੱਤੀ, ਘਰ ਬਾਰ ਛੱਡ ਦਿੱਤਾ, ਕਾਹਦਾ ਤਿਆਗ? ਮਾਨ ਮੁਨੀ ਮੁਨਵਰ ਗਲੈ ਮਾਨ ਸਭੈ ਕੋ ਖਾਏ। ਇਹ ਬੜੇ ਬੜੇ ਰਿਸ਼ੀਆਂ ਮੁਨੀਆਂ ਨੂੰ ਗਾਲ ਦਿੰਦਾ ਜੇ, ਹੰਕਾਰ ਇਤਨਾ ਖਤਰਨਾਕ ਜੇ। ਤੇ ਬੇਨਤੀ ਕਰਾਂ, ਔਗੁਣਾਂ ਦਾ ਕਦੇ ਮਾਨ ਨਹੀਂ ਹੁੰਦਾ। ਇੱਕ ਸ਼ਰਾਬੀ ਮਨੁੱਖ ਕਾਹਦਾ ਹੰਕਾਰ ਕਰੇਗਾ? ਇੱਕ ਵਿਕਾਰੀ ਮਨੁੱਖ ਕਿਸ ਗੱਲ ਦਾ ਹੰਕਾਰ ਕਰੇਗਾ? ਕੋਈ ਹੰਕਾਰ ਨਹੀਂ ਉਸਨੂੰ। ਕ੍ਰੋਧੀ ਮਨੁੱਖ ਕਿਸ ਗੱਲ ਦਾ ਮਾਣ ਕਰੇਗਾ? ਮਾਣ ਹੋਏਗਾ ਹਮੇਸ਼ਾ ਗੁਣਾਂ ਵਾਲੇ ਨੂੰ, ਮੇਰੇ ਵਰਗਾ ਗਿਆਨੀ ਕੋਈ ਨਹੀਂ, ਮੇਰੇ ਵਰਗਾ ਅਭਿਆਸੀ ਕੋਈ ਨਹੀਂ, ਮੇਰੇ ਵਰਗਾ ਸੰਨਿਆਸੀ ਕੋਈ ਨਹੀਂ, ਮੇਰੇ ਵਰਗਾ ਜੋਗੀ ਕੋਈ ਨਹੀਂ। ਕੌਣ ਹੈ ਮੇਰੇ ਵਰਗਾ? ਗੁਣਾ ਕਰਕੇ ਮਾਣ ਤੇ ਕੱਢਣਾ ਸੀ ਮਾਨ, ਇਹ ਨਾਲੇ ਚੁੱਕੀ ਫਿਰਦਾ। ਹਮ ਬੜ ਕਬ ਕੁਲੀਨ ਹਮ ਪੰਡਿਤ, ਹਮ ਜੋਗੀ ਸੰਨਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨਨਾਸੀ ਆਖੋ ਵਾਹਿਗੁਰੂ। ਗਿਆਨੀ ਵੀ ਬਣ ਗਿਆ, ਸੂਰਮਾ ਵੀ ਬਣ ਗਿਆ, ਬੜਾ ਵੱਡਾ ਦਾਨੀ ਸੰਨਿਆਸੀ ਜੋਗੀ ਵੀ ਹੋ ਗਿਆ। ਕੱਢਣਾ ਸੀ ਮਾਣ ਤੇ ਮਾਣ ਨਾਲ ਹੀ ਚੁੱਕੀ ਫਿਰਦਾ, ਨਹੀਂ ਨਿਕਲਿਆ ਅੰਦਰੋਂ। ਇਤਨਾ ਖਤਰਨਾਕ ਹੈ। ਭਗਤ ਰਵਿਦਾਸ ਵੀ ਕਹਿ ਗਏ, ਜਬ ਹਮ ਹੋਤੇ ਤਬ ਤੂੰ ਨਾਹੀਂ। ਜਿਤਨੀ ਦੇਰ ਤੱਕ ਮਾਣ ਹੈ ਨਾ, ਹੰਕਾਰ ਹੈ, ਅੰਦਰ ਹੁੰਦਾ ਵੀ ਪ੍ਰਗਟ ਨਹੀਂ ਹੋਏਗਾ। ਅਬ ਤੂੰ ਹੀ ਮੈਂ ਨਾਹੀਂ ਤੇ ਭਗਤ ਕਬੀਰ ਜੀ ਇਸ ਮਾਨ ਨੂੰ ਗਵਾਉਣ ਦੀ ਜੁਗਤ ਦੱਸ ਗਏ, ਕਿਵੇਂ ਜਾਏਗਾ ਹੰਕਾਰ? ਤੂੰ ਮੈਂ ਕਰਨੀ ਛੱਡ, ਗੁਣਾਂ ਦਾ ਮਾਣ ਕਰਨਾ ਛੱਡ, ਇੱਕ ਕੰਮ ਕਰਨਾ ਸ਼ੁਰੂ ਕਰ ਦੇ। ਚਾਹੁੰਦੇ ਨਾ ਜਿਉਂਦਿਆਂ ਹੰਕਾਰ ਟੁੱਟ ਜਾਏ। ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਤੂੰ ਹੀ ਤੂੰ ਕਰਨਾ ਸ਼ੁਰੂ ਕਰ ਦੇ।
जब आपा पर का मिट गया जत देखा तत तू वो प्रगट हो जाएगा। अहंकार मरिया नहीं तेरा प्रगट हो गया। साधो मन का मान त्यागो छड़ो अहंकार। ये होमे करके दूरी जे जे विछड़े हुए हैं इसे होमे करके होमे है कि मैं बल हां मैं ताकत हां ये मेरे विच गुण हैं ये मेरे करके हो रहा सब कुछ इसे अहंकार गया ये वो मान गए। असल विच मैं कुछ भी नहीं हूं। जिन्होंने समझ आ गई ने नुकता पकड़ लिया वो बोले सी फिर कबीर मेरा मुझ में किछ नहीं जो किछ है सो तेरा। कितने अहंकार थे तेरा तुझको सौंपते क्या लागे मेरा। कांची दे विच भगत कबीर जी रहिंदे बनारस विच घरों बाहर गए सी पिछों भगवान ने की किया बड़ा वड्डा जग किया ब्रह्मपोज सी 36 प्रकार के उत्थे पदार्थ बने थे पंडित लोग ब्राह्मण लोग भोजन छक के तन कबीर करते जा रहे हैं। भगत कबीर बाहरों जदों एंटर करते ने अपने घर वाल तो पुछते ने इन्हां लोगों नूं किसनूं धन धन कह रहे हो कहिंदे तुहानूं अज तुहाडे घरों ब्रह्मपोज छक के आए हैं। आनंद आ गया हुण अंदर हंकार बिल्कुल मिटिया होया जीरो होए हुए ने उत्थे फिर भगत कबीर जी ने एक पंक्ति उजारी है कबीर ना हम किया ना करेंगे। कितने अहंकार थे ना कर सके शरीर ना मैं अज तक कुछ किया है ना करण जोगा ना इस राही कुछ होना है। कितने असी टिक सकी थे कबीर ना हम किया ना करेंगे ना कर सके शरीर क्या जानो किस हर किया पयो कबीर कबीर। ये तो वड्याई उस मालक दी है वो कर गया उसे धन धन आखो वड्याई उसे दी करो। ये सानू नित अभ्यास करना पड़ेगा ते जिहड़ा कह रहा मैं कर रहा मेरे राही हो रहा ना पता सतगुरु की कहते मूर्ख ते चला दे जिहड़ा गुणा का माण कर रहा हम किया हम करहेंगे हम मूर्ख गावार करने हारा विसरिया दूजा पाए प्यार। उसनु माया दे प्यार विच रब भुल गया करन वाले भुल गया। किते हंकार टुट जाए धन गुरु तेग बहादुर साहब जी सिक्ख्या साडे अंदर वस जाए फिर मनाया पुरब सफला होएगा जो उन्हां दे उपदेश नु मन्नांगे। साधो मन का मान त्यागो ते अगे कह के काम क्रोध संगत दुर्जन की ताते अहनिस भागो माड़े मनुखां दी संगत ते विकार छड़ दियो। ये दो विकार ऐसे हैं जिहड़े कायां नूं गाल रहे हैं जिवें सुहागा सोने नूं गाल के रख देंदा काम ते क्रोध कायां नूं गाल रहे ने। काम क्रोध काया को गल है ज्यों कंचन सुहागा टाला है सोना सोने नूं गाल देंदा सुहागा। ते इन्हां दा रूप कैसा जे सस कृति महला पंजवां हे कामंग नरक विश्रामंग बहु जोनी परमावण है। जितनी वासना वधी जा रही है ये सीधी नरकां वल लैके जा रही है पटक रहे है सी हे कामंग नरक विश्रामंग तेरा नरकां विच वासा जे काम दा बहु जोनी परमावण। ते क्रोध दा रूप कैसा है श्लोक सस कृति महला पंजवां सतगुरु कह गए ना हे कल मोल क्रोधं कलोक कलेश की जाड़ी गुस्सा दे। अज घरां च कलेश क्यों ने क्यों नहीं एक दूसरे की गल बर्दाश्त हो रही कारण ही कोई है अंदर गुस्से की अग भड़क रही है कलेश की जड़ ही गुस्सा दे बिरती क्रोध वाली है। हे कल मूल क्रोधं कदंच करना नाव परजते हे कलेश दी जड़ गुस्से तैनू कदे जीवां ते तरस नहीं आया बिखयंत जीवं वस्यं क्रोध निरत्यं क्रोध जथा मरकट है जिवें बंदर टपूसियां मारदा है बंदा गुस्से च अन्ना होया हुंदा है मैनू छड़ना नहीं गल कह किवें दित्ती। पंथ रतन पाशाह पजसवीर सिंह जी खालसा खन्ने वाले क्रोध बारे बचन करिया करदे सी कहिंदे क्रोध दा रंग मूर्खता तो हुंदा है
ਅੰਤ ਪਛਤਾਵੇ ਤੇ ਹੁੰਦਾ, ਬਾਅਦ ਵਿੱਚ ਵੀ ਅਸੀਂ ਸੌਰੀ ਕਹਿਣਾ, ਪਹਿਲਾਂ ਹੀ ਮਨ ਨੂੰ ਸਮਝਾ ਲਓ। ਕਹਿੰਦੇ ਸੀ ਇੱਕ ਬੰਦਾ ਗੁੱਸੇ 'ਚ ਬੋਲ ਰਿਹਾ ਨਾ, ਦੂਜਾ ਚੁੱਪ ਕਰ ਜਾਏ, ਸ਼ਾਂਤੀ ਹੋ ਜਾਏਗੀ, ਠੰਡ ਵੱਧ ਜਾਏਗੀ। ਅਤੇ ਜੇ ਦੂਸਰਾ ਵੀ ਦਲੀਲ ਦੇਣੀ ਸ਼ੁਰੂ ਕਰ ਦੇ, ਤੂੰ ਗਲਤ ਹੈ ਮੈਂ ਠੀਕ ਹਾਂ, ਕਲੇਸ਼ ਵੱਧਦਾ ਜਾਏਗਾ, ਝਗੜਾ ਵੱਧਦਾ ਜਾਣਾ। ਇੱਕ ਚੁੱਪ ਸੌ ਸੁੱਖ, ਜਿੱਥੇ ਇੱਕ ਬੋਲ ਲਿਆ ਦੂਸਰਾ ਚੁੱਪ ਕਰ ਗਿਆ, ਕਲੇਸ਼ ਨਹੀਂ ਹੋਏਗਾ, ਉੱਥੇ ਸ਼ਾਂਤੀ ਹੈ। ਜੇ ਨਹੀਂ ਹੁੰਦਾ ਸਾਡੇ ਕੋਲ, ਆਪਣੀਆਂ ਸਫਾਈਆਂ ਦੇ ਰਹੇ ਹਾਂ ਮੈਂ ਠੀਕ ਹਾਂ, ਨਹੀਂ ਚੁੱਕਣ ਨੂੰ ਰਾਜੀ ਕੋਈ, ਅਤੇ ਗੁੱਸੇ ਨੂੰ ਤਾਂ ਨਿਹਰਾ ਚੰਡਾਲ ਕੇ ਆ ਜਾਏ। ਉਹਨਾਂ ਪਾਸ ਦਵਾਸ ਨਾ ਪਿੱਟੀ ਹੈ ਜਿਹਨਾਂ ਅੰਤਰ ਕ੍ਰੋਧ ਚੰਡਾਲ, ਪਤਾ ਨਹੀਂ ਤੁਹਾਡੇ 'ਤੇ ਪਰਛਾਵਾਂ ਪੈ ਜਾਏ, ਜਿਹੜੇ ਵੀ ਨਾ ਬੈਠੋ। ਕਾਮ ਕ੍ਰੋਧ ਸੰਗਤ ਦੁਰਜਨ ਕੀ, ਪੈੜੇ ਮਨੁੱਖਾਂ ਦੀ ਸੰਗਤ ਤੋਂ ਬਚੋ, ਕਿਉਂਕਿ ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਕਿਸੇ ਗੁਰਮੁਖ ਕੋਲ ਬੈਠਾਂਗੇ ਨਾ ਨਾਮ ਚੇਤਾ ਆਏਗਾ, ਅਤੇ ਕਿਸੇ ਸ਼ਰਾਬੀ ਕੋਲ ਜਵਾਰੀਏ ਕੋਲ ਬੈਠਾਂਗੇ ਉਹ ਹੀ ਰੰਗ ਚੜ੍ਹਦਾ ਜਾਏਗਾ ਸੰਗਤ ਦਾ ਪ੍ਰਭਾਵ। ਜੇ ਛੱਡੀਏ ਭੈੜੀ ਸੰਗਤ, ਅਤੇ ਅੱਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸਿੱਖਿਆ ਦੇ ਗਏ, ਸੁੱਖ ਦੁੱਖ ਦੋਨੋਂ ਸਮ ਕਰ ਜਾਣਾ। ਸਤਸੰਗਤ ਦੁੱਖ ਵੀ ਆਉਂਦੇ ਨੇ ਸੁੱਖ ਵੀ ਆਉਂਦੇ ਨੇ ਪਿਛਲੇ ਕਰਮਾਂ ਕਰਕੇ, ਜਿਵੇਂ ਤਨ 'ਤੇ ਪਸਤਰ ਪਾਈਦੇ ਨੇ ਨਾ ਕੱਪੜੇ, ਮੈਲੇ ਉਤਾਰ ਦਿੰਦੇ ਹਾਂ ਦੂਸਰੇ ਦੇ ਨਵੇਂ ਪਾ ਲੈਂਦੇ ਹਾਂ, ਅਤੇ ਦੁੱਖ ਸੁੱਖ ਕੀ ਇਹ ਕੱਪੜੇ ਹਨ। ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਨੁੱਖ, ਅਤੇ ਗੁਰਮਤਿ ਨੇ ਸਾਨੂੰ ਰਮਜ਼ ਦਿੱਤੀ ਹੈ, ਬੜੀ ਗਹਿਰੀ ਰਮਜ਼। ਸਿੱਖ ਨੇ ਕੀ ਕਰਨਾ, ਸੁੱਖ ਦੇ ਵਿੱਚ ਵੀ ਹੰਕਾਰ ਨਹੀਂ ਕਰਨਾ ਅਤੇ ਦੁੱਖ ਦੇ ਵਿੱਚ ਪਾਣੀ ਵਿੱਚ ਰਹਿਣਾ। ਕੀਤੀਆਂ ਦੁੱਖ ਭੂਖ ਸਦ ਮਾਰ, ਅਤੇ ਗੁਰਮੁਖੀ ਕਹਿੰਦੇ ਵੀ ਦਾਤ ਤੇਰੀ ਦਾਤਾ, ਇਹ ਵੀ ਤੇਰੀ ਦਾਤ ਹੈ, ਮੇਰੇ ਕਰਮਾਂ ਕਰਕੇ ਆਇਆ ਨਾ, ਕੋਈ ਗਿਲਾ ਨਹੀਂ। ਅਤੇ ਜਦੋਂ ਤੁਸੀਂ ਦੁੱਖ ਦੇ ਵਿੱਚ ਉਸਨੂੰ ਚੇਤੇ ਕਰੋਗੇ ਕੀ ਹੋਏਗਾ, ਦੁੱਖ ਦਾਰੂ ਬਣ ਜਾਏਗਾ, ਸੁੱਖ ਵਿੱਚ ਭੁੱਲ ਗਿਆ ਰੋਗੀ ਹੋ ਗਿਆ, ਦੁੱਖ ਦਾਰੂ ਸੁੱਖ ਰੋਗ ਪਿਆ, ਸੁੱਖ ਵਿੱਚ ਭੁੱਲ ਜਾਂਦਾ, ਨਿਤਨੇਮ ਖੁੰਝ ਜਾਂਦਾ, ਗੁਰਦੁਆਰਾ ਛੁੱਟ ਜਾਂਦਾ, ਅਤੇ ਫਿਰ ਅਸੀਂ ਰੋਗੀ ਹੋ ਗਏ। ਅਤੇ ਸਾਨੂੰ ਸਤਿਗੁਰਾਂ ਨੇ ਕਹਿ ਦਿੱਤਾ ਜੇ ਸੁੱਖ ਦੇ ਤਾਂ ਤੁਝੇ ਅਰਾਦੀ, ਦੁੱਖ ਵੀ ਤੁਝੇ ਤੇ ਆਈ, ਜੇ ਭੁੱਖ ਦੇ ਤਾਂ ਇਤਹੀ ਰਾਜਾ, ਦੁੱਖ ਵਿੱਚ ਸੁੱਖ ਮਨਾਈ, ਕਿਤੇ ਦੁੱਖ ਵਿੱਚ ਸੁੱਖ ਮਨਾਉਣਾ ਆ ਜਾਏ। ਗੁਰਮੁਖਾਂ ਨੇ ਕੀਤਾ ਇਹ। ਧੰਨ ਭਾਈ ਮਤੀ ਦਾਸ ਜੀ, ਆਰਾ ਕੀ ਸਿਰ 'ਤੇ ਆਰਾ ਚੱਲ ਰਿਹਾ ਪਰ ਕੋਈ ਦੁੱਖ ਵਿੱਚ ਦੁੱਖ ਨਹੀਂ। ਧੰਨ ਭਾਈ ਦਿਆਲਾ ਜੀ, ਉਬਲਦੀ ਦੇਗ ਵੀ ਧੰਨ ਉਬਾਲੇ ਖਾ ਰਿਹਾ ਪਰ ਆਤਮਾ ਨੂੰ ਕੋਈ ਦੁੱਖ ਨਹੀਂ ਹੈ, ਆਤਮਾ ਸੁਖੀ ਹੈ। ਧੰਨ ਭਾਈ ਸਤੀ ਦਾਸ, ਰੂੰਗ ਵਿੱਚ ਲਪੇਟ ਕੇ ਸਰੀਰ 'ਤੇ ਕਸ਼ਟ ਆ ਰਿਹਾ ਪਰ ਅੰਦਰਲਾ ਸ਼ਾਂਤ ਜੇ। ਪਾਤਸ਼ਾਹ ਭਾਈ ਮਨੀ ਸਿੰਘ ਬੰਦ ਕੱਟੇ ਜਾ ਰਹੇ ਨੇ, ਅੰਦਰਲੇ ਨੂੰ ਕੋਈ ਸੇਕ ਨਹੀਂ ਜੇ, ਕਿਉਂਕਿ ਦੁੱਖ ਵਿੱਚ ਸੁਖ ਮਨਾਈ, ਅੰਦਰ ਸ਼ਬਦ ਟਿਕਿਆ ਹੋਇਆ, ਸ਼ਬਦ ਟਿਕਿਆ ਅੰਦਰ ਕੋਈ ਸੇਕ ਨਹੀਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਤੱਥੀ ਤਵੀ 'ਤੇ ਬੈਠੇ ਨੇ, ਇਮੈਜਿਨ ਕਰੋ ਕਿਤਨਾ ਕੋਈ ਦੁੱਖ ਹੋਏਗਾ ਸਰੀਰ 'ਤੇ, ਪਰ ਗਾ ਕੀ ਰਹੇ ਹਨ, ਤੇਰਾ ਕੀਆ ਮਿੱਠਾ ਲੱਗੇ, ਬੜਾ ਮਿੱਠਾ ਲੱਗ ਰਿਹਾ, ਹਰ ਨਾਮ ਪਦਾਰਥ ਨਾਨਕ ਮੰਗੈ, ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ, ਦੁੱਖ ਵਿੱਚ ਸੁੱਖ ਬਣਾ ਰਹਿੰਦੇ। ਅਸੀਂ ਦੁੱਖ ਦੇ ਵਿੱਚ ਹੰਕਾਰ ਨਹੀਂ ਕਰਨਾ, ਇਹ ਸੁੱਖ ਵਿੱਚ ਕਦੇ ਰੋਣਾ ਨਹੀਂ, ਹਾਏ ਹਾਏ ਨਹੀਂ ਕਰਨੀ। ਸੁੱਖ ਦੁੱਖ ਦੋਨੋਂ ਸਮ ਕਰ ਜਾਣਾ, ਔਰ ਮਾਨ ਅਪਮਾਨਾ, ਇੱਜ਼ਤ ਹੋ ਰਹੀ ਹੈ ਖੁਸ਼ ਨਾ ਹੋਵੋ, ਉਸੇ ਦੀ ਵਡਿਆਈ ਜੇ। ਅਤੇ ਜੇ ਬੇਇੱਜ਼ਤੀ ਹੋ ਗਈ ਅੰਦਰਲਾ ਪਰੇਸ਼ਾਨ ਨਾ ਹੋਵੇ, ਇਸਨੇ ਮਨ ਨੂੰ ਗੱਲ ਕਹਿ ਕਿਵੇਂ ਦਿੱਤੀ, ਦੋਨਾਂ ਨੂੰ ਕਿਤੇ ਬੈਲੈਂਸ ਬਣਾ ਕੇ ਰੱਖੀਏ, ਇਹ ਸਮਝਾ ਰਹੇ ਨੇ ਧੰਨ ਗੁਰੂ ਤੇਗ। ਸੁੱਖ ਦੁੱਖ ਦੋਨੋਂ ਸਮ ਕਰ ਜਾਣਾ, ਔਰ ਮਾਨ ਅਪਮਾਨਾ, ਹਰਖ ਸੋਗ ਤੇ ਰਹਿ ਅਤੀਤਾ, ਤਿੰਨ ਜਗ ਤੱਤ ਪਛਾਣਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਹਨਾਂ ਨੇ ਜੀਵਨ ਦੀ ਅਸਲੀਅਤ ਸਮਝੀ, ਹਰਖ ਅਤੇ ਸੋਗ ਨੂੰ ਜਿਹੜੇ ਇੱਕੋ ਜਿਹਾ ਸਮਝਣ। ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਭਾਈ ਗੁਰਮੁਖ ਆਏ, ਕਹਿਣ ਲੱਗੇ ਕਿਸੇ ਐਸੇ ਸਿੱਖ ਦੇ ਇਸ ਸਮੇਂ ਦਰਸ਼ਨ ਕਰਾਓ ਜਿਹੜਾ ਹਰਖ ਅਤੇ ਸੋਗ ਨੂੰ ਇੱਕੋ ਜਿਹਾ ਸਮਝਦਾ ਹੋਵੇ, ਕੋਈ ਹੈ ਦੁਨੀਆਂ ਵਿੱਚ?
ਧੰਨ ਗੁਰੂ ਰਾਮਦਾਸ ਮਹਾਰਾਜ ਨੇ ਭਾਈ ਗੁਰਮੁਖ ਨੂੰ ਭਾਈ ਭਿਖਾਰੀ ਦੇ ਕੋਲ ਭੇਜਿਆ। ਜਦੋਂ ਘਰ ਪਹੁੰਚੇ ਹਲਵਾਈ ਲੱਗੇ ਸਨ, ਮਠਿਆਈਆਂ ਬਣ ਰਹੀਆਂ। ਭਾਈ ਭਿਖਾਰੀ ਜੀ ਕਮਰੇ 'ਚ ਬੈਠੇ, ਚਿੱਟਾ ਕੱਪੜਾ ਸੀ, ਸੀ ਰਹੇ ਸੀ। ਅਗਲੇ ਦਿਨ ਪੁੱਤਰ ਦਾ ਵਿਆਹ ਸੀ, ਬਰਾਤ ਵਿੱਚ ਸ਼ਾਮਿਲ ਹੋਏ, ਪਿਤਾ ਦੇ ਤੌਰ 'ਤੇ ਫਰਜ਼ ਨਿਭਾਇਆ। ਜਦੋਂ ਡੋਲੀ ਘਰ ਆਈ, ਜਵਾਨ ਪੁੱਤਰ ਦੀ ਮੌਤ ਹੋ ਗਈ। ਉਹੀ ਚਿੱਟਾ ਬਸਤਰ ਜਿਹੜਾ ਇੱਕ ਦਿਨ ਪਹਿਲਾਂ ਭਾਈ ਭਿਖਾਰੀ ਨੇ ਖੁਦ ਸੀਤਾ ਸੀ, ਲਾਸ਼ 'ਤੇ ਪਾਇਆ, ਸੰਸਕਾਰ ਕਰ ਆਏ। ਜਦੋਂ ਨਿਕਟ ਵਰਤੀ ਸੰਬੰਧੀ ਚਲੇ ਗਏ, ਭਾਈ ਗੁਰਮੁਖ ਨੇ ਭਾਈ ਭਿਖਾਰੀ ਨੂੰ ਸਵਾਲ ਕੀਤਾ, ਕਹਿੰਦੇ ਤੁਹਾਨੂੰ ਪਤਾ ਸੀ ਇਹ ਖੇਲ ਦਾ? ਤੁਹਾਡੇ ਜਵਾਨ ਬੇਟੇ ਦੀ ਬਰਾਤ ਆਉਣੀ ਹੈ, ਡੋਲੀ ਘਰ ਆਏਗੀ, ਉਸਦੀ ਮੌਤ ਹੋ ਜਾਣੀ ਹੈ। ਕਹਿਣ ਲੱਗੇ ਗੁਰੂ ਕਿਰਪਾ ਨਾਲ ਪਤਾ ਸੀ। ਫਿਰ ਕਹਿੰਦੇ ਅਰਦਾਸ ਕਿਉਂ ਨਹੀਂ ਕੀਤੀ? ਕਹਿੰਦੇ ਹੁਕਮ ਦੀ ਉਲੰਘਣਾ, ਰਜਾ ਦੀ ਉਲੰਘਣਾ। ਇਹ ਹੈ ਹਰਖ ਅਤੇ ਸੋਗ ਵਿੱਚ ਇੱਕੋ ਜੇ ਰਹਿਣਾ, ਇਹ ਹੈ ਸਹਿਜ ਦੀ ਅਵਸਥਾ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼, ਤਿੱਥੇ ਊਂਗ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖਵਾਸ। ਨਾਨਕ ਦੁੱਖ ਸੁੱਖ ਵਿਆਪਤ ਨਹੀਂ, ਜਿੱਥੇ ਆਤਮ ਆਰਾਮ ਪਰਗਾ, ਉੱਥੇ ਦੁੱਖ ਅਤੇ ਸੁੱਖ ਦਾ ਕੋਈ ਅਨੁਭਵ ਨਹੀਂ, ਖੁਸ਼ੀ ਅਤੇ ਗਮੀ ਦਾ ਕੋਈ ਸੇਕ ਨਹੀਂ। ਸੋਗ ਦੇ ਵਿੱਚ ਡੋਲਦਾ ਨਹੀਂ ਅਤੇ ਖੁਸ਼ੀ ਦੇ ਵਿੱਚ ਨੱਚਦਾ ਟੱਪਦਾ ਨਹੀਂ, ਆਪੇ ਤੋਂ ਬਾਹਰ ਨਹੀਂ ਹੁੰਦਾ। ਕਿਤੇ ਬੈਲੈਂਸ ਬਣਾ ਸਕੀਏ ਅਸੀਂ, ਕਿ ਸਮਤੋਲਤਾ ਆ ਜਾਏ ਜੀਵਨ ਵਿੱਚ। ਹਰ ਸੋਗ ਤੇ ਰਹਿ ਅਤੀਤਾ, ਤਿੰਨ ਜਗ ਤੱਤ ਪਛਾਣਾ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਕਹਿ ਕੇ, ਉਸਤਤ ਨਿੰਦਾ ਦਉ ਤਿਆਗੈ, ਖੋਜੈ ਪਦ ਨਿਰਵਾਣਾ। ਵਾਸ਼ਨਾ ਤੋਂ ਰਹਿਤ ਅਵਸਥਾ ਪ੍ਰਾਪਤ ਕਰਨੀ ਚਾਹੁੰਦਾ, ਫਿਰ ਉਸਤਤ ਅਤੇ ਨਿੰਦਾ ਨੂੰ ਇੱਕੋ ਜਿਹਾ ਸਮਝ। ਅਤੇ ਮਨੁੱਖ ਦਾ ਸੁਭਾਅ ਕੀ ਹੈ? ਗਿਆਨੀ ਸੰਤ ਸਿੰਘ ਮਸਕੀਨ ਲਿਖਦੇ ਨੇ, ਕਹਿਣ ਲੱਗੇ ਮੰਦੇ ਦਾ ਸੁਭਾਅ ਜੇ ਆਪਣੀ ਉਸਤਤ ਸੁਣ ਕੇ ਖੁਸ਼ ਹੁੰਦਾ, ਦੂਜੇ ਦੀ ਨਿੰਦਿਆ ਕਰਕੇ ਰਸ ਹੈ ਇਸਨੂੰ, ਨਿੰਦਾ ਦੂਜੇ ਦੀ ਕਰ ਰਹੀ ਹੈ, ਰਸ ਆਉਂਦਾ, ਖੁਸ਼ੀ ਮਿਲਦੀ ਹੈ। ਤੇ ਆਪਣੀ ਉਸਤਤ ਕੰਨਾਂ 'ਚ ਪਵੇ, ਬੜਾ ਖੁਸ਼ ਹੁੰਦਾ। ਇਹ ਉਹ ਤਾਂ ਗਲਤ ਹੋ ਰਿਹਾ। ਅਸੀਂ ਉਸਤਤ ਕਰਨੀ ਸੀ ਕੇਵਲ ਨਿਰੰਕਾਰ ਦੀ, ਆਪਣੀ ਨਹੀਂ, ਨਾ ਹੀ ਸੁਣਨੀ ਅਸੀਂ ਨਾ ਕਰਨੀ ਹੈ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਇਹ ਉਸਤਤ ਮਰੇਗੀ ਨਹੀਂ, ਇਹ ਤੇਰੇ ਨਾਲ ਜਾਏਗੀ। ਦੁਨੀਆ ਨਾ ਸਲਾਹੇ ਜੋ ਮਰ ਵੰਡ ਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕ ਸੀ। ਲੋਕਾਂ ਦੀ ਵਡਿਆਈ ਕਿਉਂ ਕਰ ਰਹੇ? ਇਹ ਮਿੱਟੀ 'ਚ ਰਲ ਜਾਏਗੀ, ਕੋਈ ਕੀਮਤ ਨਹੀਂ ਇਸਦੀ। ਉਸਤਤ ਕਰਨੀ ਹੈ ਫਿਰਕ ਦੀ ਕਰ, ਅਤੇ ਨਿੰਦਿਆ ਖੁਦ ਆਪਣੀ ਕਰਿਆ ਕਰ। ਇਹ ਸਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਿੱਖਿਆ, ਦੂਜੇ ਦੀ ਨਿੰਦਿਆ ਨਾ ਕਰ, ਕਿਉਂਕਿ ਨਿੰਦਾ ਭਲੀ ਕਿਸੈ ਕੀ ਨਾਹੀਂ। ਮਨਮੁਖ ਮੁਗਧ ਕਰਨ ਮੂੰਹ ਕਾਲੇ ਤੇ ਨਿੰਦਕਾਂ, ਨਰਕੇ ਘੋਰ ਪਟਨ ਸਿੱਧੀ ਨਰਕਾਂ 'ਚ ਲੈ ਜਾਏਗੀ। ਤੁਸੀਂ ਸੈਕੜੇ ਖੂਹ ਲਵਾ ਲਓ, ਪਰਉਪਕਾਰ ਦੇ ਕੰਮ ਕਰ ਲਓ, ਅਤੇ ਪਤਾ ਸਤਿਗੁਰੂ ਕੀ ਕਹਿ ਗਿਆ? ਕਰੈ ਨਿੰਦ ਸਭ ਬਿਰਥਾ ਜਾਏ, ਸਭ ਮਿੱਟੀ ਹੋ ਗਿਆ ਤੁਹਾਡਾ। ਦੂਜੇ ਦੀ ਮਹਿਲ ਸਿੱਧੀ ਅੰਦਰ ਜਾ ਰਹੀ ਹੈ ਸਾਡੇ। ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾ, ਅਸੰਖ ਨਿੰਦਕ ਸਿਰ ਕਰੈ ਪਾ। ਦੂਜਿਆਂ ਦੀ ਪੈ ਕਿਉਂ ਲਿਜਾ ਰਹੇ ਹੋ? ਤੇ ਸਤਿਗੁਰਾਂ ਨੇ ਤੱਕਿਆ, ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਸੀ ਭੁੱਲ ਕੇ ਸੁਣਨੀ ਵੀ ਨਹੀਂ, ਕੋਈ ਨਿੰਦਿਆ ਕਰਨੀ ਸ਼ੁਰੂ ਕਰ ਦੇਣਾ, ਟੌਪਿਕ ਬਦਲ ਲਓ ਭਾਈ, ਹੋਰ ਕੋਈ ਗੱਲ ਕਰੀਏ, ਵਿਸ਼ਾ ਹੀ ਬਦਲ ਲਓ। ਅੰਦਰ ਵਾਹਿਗੁਰੂ ਕਰਨਾ ਸ਼ੁਰੂ ਕਰ ਦਿਓ, ਅੰਦਰ ਨਹੀਂ ਲੈ ਕੇ ਜਾਣੇ ਬੋਲ, ਕਿਉਂ ਮੈਲ ਭਰੀ ਜਾ ਰਹੇ? ਫਿਰ ਨਿਰਵਾਨਤਾ ਹੈ, ਫਿਰ ਵਾਸ਼ਨਾ ਤੋਂ ਰਹਿਤ ਅਵਸਥੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਉਸਤਤ ਨਿੰਦਾ ਦਉ ਤਿਆਗੈ, ਖੋਜੈ ਪਦ ਨਿਰਵਾਨਾ। ਜਨ ਨਾਨਕ ਖੇਲ ਕਠਿਨ ਹੈ, ਕਿਨਹੂੰ ਗੁਰਮੁਖ। ਖੇਲ ਬੜੀ ਔਖੀ ਜੇ, ਜਿਹੜੀਆਂ ਪੰਜ ਪੰਕਤੀਆਂ ਦੱਸੀਆਂ, ਇਹਨਾਂ ਦੀ ਕਮਾਈ ਕਰਨੀ, ਇਹ ਔਖੀ ਖੇਲ ਜੇ ਕਿਸੇ ਗੁਰਮੁਖ ਨੇ ਖੇਡੀ ਹੈ। ਉਹ ਫਿਰ ਜਿਨ੍ਹਾਂ ਨੇ ਕਠਿਨ ਖੇਲ ਖੇਲੀ, ਉਹਨਾਂ ਦੇ ਅੰਦਰ ਫਿਰ ਬ੍ਰਹਮ ਪ੍ਰਗਟ ਹੋ ਗਏ, ਅਤੇ ਉਹਨਾਂ ਦੀ ਅਵਸਥਾ ਕੀ ਬਣੀ? ਅਗਲੇ ਸ਼ਬਦ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਉਸ ਜਗਿਆਸੂ ਦੀ ਅਵਸਥਾ ਦੱਸ ਰਹੇ ਨੇ, ਇੱਕ ਮਿਕਤਾ ਵਾਲੀ। ਨਾਨਕ ਲੀਨ ਪਇਓ ਗੋਬਿੰਦ ਸਿਓ, ਜਿਉ ਪਾਣੀ ਸੰਗ ਪਾਣੀ। ਨਾਨਕ ਲੀਨ ਪਇਓ
गोबिंद स्यों नानक लीन पयो गोबिंद स्यों नानक लीन पयो गोबिंद स्यों नानक लीन पया गोबिंद स्यों नानक लीन पयो गोबिंद स्यों ज्यों पानी संग पानी ज्यों पानी संग पानी ज्यों पानी संग पानी ज्यों पानी संग पानी जो नर दुख में दुख नहीं माने दुख में दुख नहीं माने सुख सने अर्पे नहीं जाके कंचन माटी माने कंचन माटी माने कंचन माटी माने नानक लीन पयो गोबिंद स्यों नानक लीन पयो गोबिंद स्यों नानक लीन पयो गोबिंद स्यों नह निंदिया नह उस
हरख सोग ते रहे नियारो नाही मान अपमान हरख सोग ते रहे नियारो नाही मान अपमान नाही मान अपमान नाही मान अपमान नानक लीन पया गोबिंद स्यो नानक लीन पयो गोबिंद स्यो नानक लीन पयो गोबिंद स्यो नानक लीन पयो गोबिंद स्यो ज्यो पानी संग पानी यो पानी संग पानी जो पानी संग पानी जो पानी संग असमन सा सगल तिया जग तेरा नीरा काम क्रोध जह पर सैनान तेह कट ब्राह्मणी वासा तेह कट ब्राह्मणी वासा तेह कट ब्राह्मणी वासा नानक लीन पयो गोबिंद स्यो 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 ज्यों पानी संग पानी जपो ज्यों पानी संग पानी हाँ
ਗੁਰ ਕਿਰਪਾ ਜਹ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ ਗੁਰ ਕਿਰਪਾ ਜਹ ਨਰ ਕੋ ਕੀਨੀ ਤੈ ਇਹ ਜੁਗਤ ਪਛਾਨੀ ਤੈ ਇਹ ਜੁਗਤ ਪਛਾਨੀ ਤੈ ਇਹ ਜੁਗਤ ਪਛਾਨੀ ਨਾਨਕ ਲੀਨ ਪਇਓ ਗੋਬਿੰਦ ਸਿਓ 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 ਜਿਉ ਪਾਣੀ ਧੰਨ ਧੰਨ ਬਾਬਾ ਹਰ ਸਿੰਘ ਬਸਤਾਣੇ ਸਾਹਿਬ ਵਾਲਿਆਂ। ਇੱਕ ਦਿਨ ਸਿੱਖ ਨੇ ਪੁੱਛਿਆ, ਸਿੱਖੀ ਦੇ ਵਿੱਚ ਸਭ ਨਾਲੋਂ ਸਿਰਮੌਰ ਅਵਸਥਾ ਕੀ ਹੈ, ਉੱਚੀ ਅਵਸਥਾ? ਧੰਨ ਧੰਨ ਬਾਬਾ ਹਰ ਸਿੰਘ ਮਸਤਾਣੇ ਸਾਹਿਬ ਵਾਲੇ, ਜਿਨ੍ਹਾਂ 14 ਲੱਖ ਪ੍ਰਾਣੀਆਂ ਨੂੰ ਜੀਵਨ ਵਿੱਚ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਨਾਲ ਜੋੜਿਆ। 14 ਲੱਖ ਸਿੱਖ ਕੌਮ ਨੇ ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੂੰ ਸੰਤ ਦੀ ਪਦਵੀ ਦਿੱਤੀ, ਸੰਤ ਸਾਹਿਬ। ਤੇ ਜਦੋਂ ਸਿੱਖ ਨੇ ਪੁੱਛਿਆ ਸਭ ਨਾਲੋਂ ਵੱਡੀ ਅਵਸਥਾ, ਧੰਨ ਧੰਨ ਬਾਬਾ ਹਰ ਸਿੰਘ ਮਸਤਾਣੇ ਸਾਹਿਬ ਵਾਲਿਆਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਉਚਾਰਨ ਕੀਤਾ, ਇਹ ਸ਼ਬਦ ਪੜ੍ਹ ਕੇ ਸੁਣਾਇਆ ਸੀ। ਇਸ ਸ਼ਬਦ ਦੀਆਂ ਜੋ ਪੰਕਤੀਆਂ ਦੀ ਵਿਚਾਰ ਹੈ, ਜੇ ਕੋਈ ਜੀਵਨ ਯਾਤਰਾ ਕਰਦੇ ਆ ਇਸ ਨੂੰ ਕਮਾਲ ਹੈ, ਇਸ ਤੋਂ ਉੱਪਰ ਕੋਈ ਅਵਸਥਾ ਨਹੀਂ ਹੈ, ਕੋਈ ਖੰਡ ਨਹੀਂ, ਬ੍ਰਹਮ ਅਵਸਥਾ ਹੈ, ਇਸ ਤੋਂ ਪਰੇ ਕੋਈ ਖੇਡ ਨਹੀਂ ਹੈ। ਲੀਨ ਹੀ ਹੋ ਗਏ, ਜਿਉਂਦਿਆਂ ਭੇਦ ਹੋ ਗਏ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਿਆ, ਦੁੱਖ ਆਇਆ ਪਰ ਦੁੱਖ ਦੇ ਵਿੱਚ ਦੁੱਖ ਦਾ ਅਨੁਭਵ ਨਾ ਹੋਵੇ। ਸੁੱਖ ਸਨੇ ਅਰ ਪੈ ਨਹੀਂ ਜਾਕੇ, ਸੁੱਖ ਨਾਲ ਪਕੜ ਨਾ ਹੋਵੇ ਤੇ ਕਿਸੇ ਦਾ ਡਰ ਨਹੀਂ ਰੱਖਣਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਨੇ ਨਾ, ਪੈ ਕਾਹੋਂ ਕੋ ਦੇਤ ਨੈ ਨੈ ਪੈ ਮਾਨ ਤਿਆਂ। ਸਿੱਖ ਨੇ ਕਿਸੇ ਨੂੰ ਡਰਾਉਣਾ ਨਹੀਂ ਤੇ ਕਿਸੇ ਤੋਂ ਡਰਨਾ ਨਹੀਂ, ਇੱਕ ਦਾ ਡਰ ਰੱਖਣਾ, ਜੇ ਇੱਕ ਦਾ ਡਰ ਜ਼ਰੂਰ ਰੱਖਣਾ, ਨਿਰਭਉ ਦਾ ਡਰ। ਨਿਡਰ ਨਿਡਰ ਮੁੱਚ ਡਰਨਾ, ਨਿਡਰ ਦਾ ਡਰ ਰੱਖਣਾ ਪਏਗਾ, ਉਸਦੇ ਅਦਬ 'ਚ ਰਹਿਣਾ ਪਏਗਾ, ਕਿਤੇ ਗਲਤ ਕੰਮ ਨਾ ਹੋ ਜਾਏ। ਤੇ ਨਿਰਭਉ ਜਪੈ ਸਗਲ ਭਉ ਮਿਟੈ, ਜਦੋਂ ਨਿਰਭਉ ਨੂੰ ਜਪੋਗੇ ਤੁਸੀਂ ਖੁਦ ਨਿਰਭਉ ਹੋ ਜਾਂਦੇ ਜਾਓ। ਸੁੱਖ ਸਨੇਹ ਰੁਪਏ ਨਹੀਂ ਜਾ ਕੇ, ਕੰਚਨ ਮਾਟੀ ਮਾਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸੋਨਾ ਤੇ ਮਿੱਟੀ ਇੱਕੋ ਜਿਹਾ ਨਜ਼ਰ ਆਏ। ਹਿੰਦੂ ਮਤ ਦੇ ਸੰਤ ਹੋਏ ਨੇ ਸੰਤ ਤੁਕਾਰਾਮ, ਆਪਣੀ ਧਰਮ ਪਤਨੀ ਨਾਲ ਜਾ ਰਹੇ ਸੀ, ਪਿੱਛੇ ਪਿੱਛੇ ਉਹਨਾਂ ਦੀ ਧਰਮ ਪਤਨੀ ਸੀ, ਅਧਿਆਤਮ ਦੇ ਵਿੱਚ ਬੜੀ ਅੱਗੇ ਸੀ ਉਹ। ਰੂੜੀ ਦੇ ਢੇਰ ਦੇ ਉੱਤੇ ਸੋਨੇ ਦਾ ਹਾਰ ਪਿਆ ਸੀ,
ਤੇ ਸੰਤ ਤੁਕਾਰਾਮ ਨੇ ਰੂੜੀ ਦੇ ਢੇਰ ਤੋਂ ਮਿੱਟੀ ਉਠਾਈ, ਉਹ ਸੋਨੇ ਦੇ ਹਾਰ ਤੇ ਪਾ ਦਿੱਤੀ। ਤੇ ਪਿੱਛੋਂ ਧਰਮ ਪਤਨੀ ਬੋਲੀ, ਇਹ ਕੀ ਕਰ ਰਹੇ ਹੋ, ਮਿੱਟੀ ਤੇ ਮਿੱਟੀ ਪਾ ਰਹੇ ਹੋ? ਤੇ ਸੰਤ ਤੁਕਾਰਾਮ ਨੇ ਉਸ ਦਿਨ ਕਿਹਾ ਸੀ, ਅਧਿਆਤਮਕ ਮੰਡਲ ਵਿੱਚ ਤੂੰ ਮੇਰੇ ਤੋਂ ਬਹੁਤ ਅੱਗੇ ਲੰਘ ਗਈ ਹੈ, ਮੈਨੂੰ ਸੋਨਾ ਸੋਨਾ ਨਜ਼ਰ ਆਇਆ ਸੀ ਤੇ ਤੈਨੂੰ ਸੋਨਾ ਮਿੱਟੀ ਨਜ਼ਰ ਆਇਆ, ਬਹੁਤ ਅੱਗੇ ਲੰਘ ਗਈ। ਬਚਪਨ ਦੇ ਵਿੱਚ ਗੋਬਿੰਦ ਰਾਏ ਨੂੰ ਨਾ ਮਾਤਾ ਗੁਜਰੀ ਜੀ ਰਾਤ ਸੌਣ ਤੋਂ ਪਹਿਲਾਂ ਇੱਕ ਲੋਰੀ ਦਿੰਦੇ ਸੀ। ਲੋਰੀ ਕਿਹੜੀ ਸੀ? ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸ਼ਬਦ ਰੋਜ਼ਾਨਾ ਮਾਤਾ ਗੁਜਰੀ ਜੀ ਬਾਲ ਗੋਬਿੰਦ ਰਾਏ ਨੂੰ ਸੁਣਾਇਆ ਕਰਦੇ ਸੀ। ਉਹਨਾਂ ਰੱਟ ਰੱਟ ਲਿਆ ਸੀ ਉਹਨਾਂ, ਸੁੱਖ ਸਨੇਹ ਹਰ ਪੈ ਨਹੀਂ ਜਾਕੇ ਕੰਚਨ ਮਾਟੀ ਮਨ, ਇਹ ਅੰਦਰ ਉਹਨਾਂ ਦੇ ਗਿਆਨ ਟਿਕਿਆ ਸੀ ਬਚਪਨ 'ਚ। ਇੱਕ ਦਿਨ ਗੰਗਾ ਦੇ ਕਿਨਾਰੇ ਬਾਲ ਗੋਬਿੰਦ ਰਾਏ ਆਪਣੇ ਹਾਣੀਆਂ ਨਾਲ ਖੇਡ ਰਹੇ ਸੀ। ਕਿਸੇ ਸ਼ਰਧਾਲੂ ਨੇ ਦੋ ਸੋਨੇ ਦੇ ਕੰਗਣ ਬਾਲ ਗੋਬਿੰਦ ਰਾਏ ਨੂੰ ਭੇਟਾ ਕੀਤੇ, ਦੋਨਾਂ ਹੱਥਾਂ 'ਤੇ ਪਾਏ ਨੇ, ਅਤੇ ਬੱਚੇ ਗੰਗਾ ਦੇ ਵਿੱਚ ਮਿੱਟੀ ਸਿੱਟ ਰਹੇ ਸੀ, ਰੋੜੀਆਂ ਸਿੱਟ ਰਹੇ ਸੀ। ਅਤੇ ਬਾਲ ਗੋਬਿੰਦ ਰਾਏ ਨੇ ਸੋਨੇ ਦਾ ਇੱਕ ਕੜਾ ਉਤਾਰ ਕੇ ਗੰਗਾ ਵਿੱਚ ਸਿੱਟ ਦਿੱਤਾ। ਅਤੇ ਜਦੋਂ ਕਰ ਗਏ, ਮਾਤਾ ਗੁਜਰ ਕੌਰ ਕਹਿਣ ਲੱਗੇ, ਸੋਨੇ ਦਾ ਸੀ, ਕਿੱਥੇ ਸੁੱਟਿਆ ਸੀ? ਦੂਸਰਾ ਸੋਨੇ ਦਾ ਕੜਾ ਉਤਾਰ ਕੇ ਗੰਗਾ ਵਿੱਚ, ਕਹਿੰਦੇ ਇੱਥੇ ਸੁੱਟਿਆ। ਅਤੇ ਮਾਤਾ ਜੀ ਕਹਿੰਦੇ ਸੋਨੇ ਦੇ ਸੀ। ਕਹਿੰਦੇ ਰਾਤ ਲੋਰੀ ਕੀ ਦਿੰਦੇ ਹੋ ਰੋਜ਼ਾਨਾ, ਸੌਣ ਤੋਂ ਪਹਿਲਾਂ ਪੱਟੀ ਕੀ ਪੜਾਉਂਦੇ ਰਹੇ ਹੋ? ਸੁੱਖ ਸਨੇਹ ਰੁਪਏ ਨਹੀਂ ਜਾਕੇ ਕੰਚਨ ਮਾਟੀ ਮਨ, ਜੇ ਮੇਰੇ ਦੋਸਤਾਂ ਨੇ ਮਿੱਟੀ ਸਿੱਟੀ ਹੈ ਮੈਂ ਵੀ ਮਿੱਟੀ ਉਹ ਸਿੱਟੀ ਹੈ, ਮੈਂ ਸੋਨਾ ਨਹੀਂ ਸਿੱਟਿਆ। ਕੈਸੀ ਅੱਖ ਹੋਏਗੀ, ਕੈਸੀ ਦ੍ਰਿਸ਼ਟੀ ਹੋਏਗੀ, ਸੋਨਾ ਵੀ ਮਿੱਟੀ ਨਜ਼ਰ ਆ ਰਿਹਾ। ਅਤੇ ਉਹਨਾਂ ਨੇ ਸਾਨੂੰ ਸਰਬ ਲੋਹ ਦਾ ਕੜਾ ਪਹਿਨਾ ਦਿੱਤਾ ਹਮੇਸ਼ਾ ਲਈ। ਸਿੱਖ ਨੇ ਸੋਨੇ ਦਾ ਨਹੀਂ ਪਾਉਣਾ, ਸਰਬ ਲੋਹ ਦਾ ਸੱਜੇ ਹੱਥ ਵਿੱਚ ਇੱਕ ਆਕਾਰ ਹੈ, ਨਿਸ਼ਾਨੀ ਹੈ ਗੁਰੂ ਦੀ। ਕੰਚਨ ਮਾਟੀ ਮਨ, ਨਾ ਨਿੰਦਿਆ ਨਾ ਉਸਤ ਜਾ ਕੇ ਦੋਨਾਂ ਤੋਂ ਉੱਪਰ ਉੱਠ ਜਾਓ। ਲੋਭ ਮੋਹ ਅਭਿਮਾਨਾ, ਜਿੱਥੇ ਲੋਭ ਹੋਏਗਾ ਉੱਥੇ ਪਾਪ ਹੋਏਗਾ। ਲੋਭ ਕਰਕੇ ਆ ਦੁੱਖ ਹੋ ਰਹੇ ਨੇ, ਵਧੀ ਜਾ ਰਹੇ ਨੇ ਪਾਪ। ਲਭ ਅੰਧੇਰਾ ਬੰਦੀ ਖਾਨਾ, ਔਗਣ ਪੈਰ ਲੁਹਾਰੇ, ਨਾ ਮੋਹ ਕਰਨਾ ਸੀ, ਮੋਹ ਤੋਂ ਨਿਰਮੋਹ ਹੋ ਜਾਣਾ ਅਤੇ ਗੁਣਾਂ ਦਾ ਹੰਕਾਰ ਨਹੀਂ ਕਰਨਾ। ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨਾ, ਇੱਜ਼ਤ ਹੋ ਰਹੀ ਹੈ ਖੁਸ਼ ਨਾ ਹੋਵੋ, ਬੇਇੱਜ਼ਤੀ ਹੋ ਗਈ ਦੁਖੀ ਨਾ ਹੋਈ, ਅੰਦਲਾ ਪਰੇਸ਼ਾਨ ਨਾ ਹੋਵੇ। ਅਤੇ ਅੱਗੇ ਸਮਝਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ, ਬੜੀ ਔਖੀ ਖੇਡ ਜੇ ਆਸਾ ਤੋਂ ਉੱਪਰ ਉੱਠ ਜਾਣਾ। ਸਾਡੇ ਦੁੱਖ ਕਿਉਂ ਹਨ? ਕੇਵਲ ਇੱਛਾਵਾਂ ਕਰਕੇ ਮਨੁੱਖ ਦੀ ਆਸਾ ਵਧੀ ਜਾ ਰਹੀ ਹੈ ਅਤੇ ਦੁਖੀ ਹੋ ਰਿਹਾ। ਅਤੇ ਗੁਰਮੁਖ ਦੀ ਅਵਸਥਾ ਕੀ ਹੈ? ਵਾਸਾ ਤੋਂ ਨਿਰਾਸ਼ ਹੋ ਗਿਆ, ਕੇਵਲ ਤੂੰ ਚਾਹੀਦਾ ਬਸ, ਤੇਰਾ ਨਾਮ ਨਾ ਭੁੱਲੇ। ਆਸਾ ਵਿੱਚ ਅਤ ਦੁੱਖ ਕਣਾ, ਮਨਮੁਖ ਚਿਤ ਲਾਇਆ, ਗੁਰਮੁਖ ਪਏ ਨਿਰਾਸ਼ ਪਰਮ ਸੁਖ ਪਾਇਆ। ਵਾਸਾ ਤੋਂ ਨਿਰਾਸ਼ ਹੀ ਹੋ ਗਿਆ ਅਤੇ ਪਰਮ ਸੁਖ ਗੁਰਮੁਖ ਦੀ ਝੋਲੀ ਵਿੱਚ ਹੈ। ਆਸਾ ਮਨਸਾ ਬੰਧ ਨਹੀਂ ਪਾਈ, ਕਰਮ ਧਰਮ ਬੰਧਕਾਰੀ, ਇਹ ਆਸਾ ਤੇ ਮਨਸਾ ਨੇ ਸਾਨੂੰ ਬੰਨਿਆ ਹੋਇਆ। ਇੱਕ ਨੁਕਤਾ ਦੇ ਕੇ ਸਤਿਗੁਰੂ, ਰੱਬ ਨੂੰ ਮਿਲਣ ਆਇਓ ਨਾ, ਕਿਸ ਅਵਸਥਾ 'ਚ ਮਿਲੇਗਾ ਰੱਬ? ਇੱਕੋ ਹੀ ਕੰਮ ਦੇ, ਆਸਾ ਮਾਏ ਨਿਰਾਸ਼ ਵਲਾਏ, ਨਿਹਚੋ ਨਾਨਕ ਕਰਤੇ ਪਾਏ, ਵਿਦ ਗਰੰਟੀ ਕਹਿ ਰਹੇ ਨੇ ਤੁਹਾਨੂੰ ਰੱਬ ਮਿਲੇਗਾ ਹੀ ਮਿਲੇਗਾ, ਯਕੀਨਨ ਮਿਲੇਗਾ। ਆਸਾਂ ਮਾਏ ਨਿਰਾਸ਼ ਵਲਾਏ, ਛੱਡ ਦਿਓ ਦੁਨੀਆਂ ਦੀਆਂ ਆਸਾਂ, ਇੱਛਾ ਦੇ ਗੁਲਾਮ ਕਿਉਂ ਹੋ ਰਹੇ ਹੋ? ਆ ਵੀ ਮਿਲ ਜਾਏ, ਆ ਵੀ ਮਿਲ ਜਾਏ, ਇਹ ਦੌੜ ਅੰਨੀ ਦੌੜ ਜੇ ਨਾ ਮੁੱਕਣ ਵਾਲੀ ਦੌੜ ਹੈ, ਕੋਈ ਨਹੀਂ ਅੱਜ ਤੱਕ ਰੱਜਿਆ। ਅੱਜ ਕਹਿ ਗਏ ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਅਤੇ ਹੁਣ ਰੱਬ ਪ੍ਰਗਟ ਕਿਵੇਂ ਹੋਏਗਾ? ਅਗਲੀ ਪੰਕਤੀ ਵਿੱਚ ਕਹਿੰਦੇ ਇਹਨਾਂ ਅੰਦਰ ਰੱਬ ਪ੍ਰਗਟ ਹੋ ਜਾਏ, ਜਿਹੜੇ ਪੰਕਤੀਆਂ ਕਮਾ ਲੈਣਗੇ, ਇਹਨਾਂ ਦਾ ਰੂਪ ਬਣ ਜਾਣਗੇ। ਕਾਮ ਕ੍ਰੋਧ ਜਾਂ ਪਰਸੈ ਨਾ ਹਨ, ਤੇਹ ਕੱਟ ਬ੍ਰਹਮ ਨਿਵਾਸਾ, ਉਸ ਸਿਰਦੇ ਵਿੱਚ ਰੱਬ ਪ੍ਰਗਟ ਹੁੰਦਾ ਜੇ, ਜਿੱਥੇ ਕਾਮ ਅਤੇ ਕ੍ਰੋਧ ਛੂੰਹਦੇ ਵੀ ਨਹੀਂ।
ਪਰ ਇਹ ਜੁਗਤ ਗੁਰੂ ਕਿਰਪਾ ਤੋਂ ਬਿਨਾਂ ਨਹੀਂ ਜੇ ਮਿਲਦੀ। ਅਰਦਾਸ ਕਰਨਾ ਦਾਸ ਨੂੰ ਵੀ ਇਹ ਜੁਗਤ ਮਿਲ ਸਕੇ, ਨਾ ਜੀਵਨ ਵਿੱਚ ਸੇਵਾ ਕਿਰਿਆ ਨਾ ਸਿਮਰਨ ਹੋਇਆ। ਆਪ ਸੰਗਤਾਂ ਦੀ ਅਰਦਾਸ ਅਸੀਸ ਕਰਕੇ ਮੇਰ ਦੀ ਦ੍ਰਿਸ਼ਟੀ ਇੱਕ ਨਿਗਾਹ ਪੈ ਜਾਏ, ਇਸ ਰਾਹ 'ਤੇ ਤੁਰਿਆ ਜਾ ਸਕਦਾ, ਇਹ ਅਵਸਥਾ ਮਿਲ ਸਕਦੀ ਹੈ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੈਂ ਇਹ ਜੁਗਤ ਪਛਾਣੀ, ਅਤੇ ਫਿਰ ਜਿਨ੍ਹਾਂ ਨੂੰ ਮਿਲ ਗਈ ਅਵਸਥਾ ਕੀ ਬਣੀ, ਨਾਨਕ ਲੀਨ ਪਇਓ ਗੋਬਿੰਦ ਸਿਉਂ, ਜਿਉਂ ਪਾਣੀ ਸੰਗ ਪਾਣੀ। ਉਹ ਤਾਂ ਲੀਨ ਹੋ ਗਏ, ਇੱਕਮਿਕ ਹੋ ਗਏ। ਗੁਰੂ ਕਿਰਪਾ ਕਰੇ ਇਹ ਜੁਗਤ ਪ੍ਰਾਪਤ ਹੋ ਸਕੇ ਸਾਨੂੰ ਸਾਰਿਆਂ ਨੂੰ। ਭਾਈ ਸਾਹਿਬ ਹਰ ਸਟੇਜ 'ਤੇ ਕਹਿੰਦੇ ਸੀ ਨਿਗੁਰੇ ਨਹੀਂ ਰਹਿਣਾ। ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜਾਂ ਅੱਗੇ ਚੋਲੀ ਅੱਡ ਕੇ ਕਹਿ ਰਹੇ ਨੇ ਮੈਨੂੰ ਵੀ ਇਹ ਦਾਤ ਚਾਹੀਦੀ ਹੈ, ਮੈਂ ਸਭ ਕੁਛ ਵਾਰ ਦਿਆਂਗਾ। ਜੇ ਪੰਜ ਕਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਿਆਰੇ ਲੱਗੇ ਨੇ, ਨਿਸ਼ਾਨੀਆਂ ਨੇ, ਫਿਰ ਅਸੀਂ ਇਹ ਸਮਾਗਮ ਕਰ ਰਹੇ ਹਾਂ ਦੋ ਦਿਨਾਂ ਤੋਂ। ਸਿੱਖ ਸੇਵਕ ਜਥੇ ਦੇ ਅੰਦਰ ਬੜਾ ਉਤਸ਼ਾਹ ਹੈ, ਜੋ ਸਾਰੀਆਂ ਸੇਵਾਵਾਂ ਦੇ ਵਿੱਚ ਅੱਗੇ ਹੋ ਕੇ ਸੇਵਾ ਕਰ ਰਹੇ ਨੇ। ਫਿਰ ਅੱਜ ਸਾਨੂੰ ਸੋਚਣਾ ਪਏਗਾ ਕਿ ਅਸੀਂ ਨਿਗੁਰੇ ਤਾਂ ਨਹੀਂ ਕਿਤੇ। ਕਿਤਨੇ ਸ਼ਤਾਬਦੀਆਂ ਲੰਘ ਗਈਆਂ, ਕਿਤਨੇ ਗੁਰਪੁਰਬ ਮਨਾ ਲਏ, ਜੇ ਅਸੀਂ ਉੱਥੇ ਦੇ ਉੱਥੇ ਖੜ੍ਹੇ ਹਾਂ, ਕੀ ਅਰਥ ਹੈ ਮਨਾਉਣ ਦਾ? ਗੁਰਪੁਰਬ ਮਨਾਉਣ ਦਾ ਇੱਕੋ ਹੀ ਅਰਥ, ਭਾਈ ਸਾਹਿਬ ਕਹਿੰਦੇ ਸੀ, ਗੁਰੂ ਨੂੰ ਮਨਾਈਏ, ਗੁਰੂ ਦੀ ਮੰਨੀਏ। ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਦਾ ਕੀ ਅਰਥ ਹੈ? ਤੁਧ ਨੋ ਨਿਵਣ, ਮੰਨਣ ਤੇਰਾ ਨਾਉਂ, ਤੇਰੀ ਗੱਲ ਮੰਨਣੀ, ਅਤੇ ਜੀਵਨ ਆਰੰਭ ਹੋਏਗਾ। ਪ੍ਰਥਮ ਰਹਿਤ ਜੇ ਜਾਨ, ਖੰਡੇ ਕੀ ਪਹੁਲ ਛਕੈ, ਪੀਵੋ ਪਹੁਲ ਖੰਡੇ ਤਾਰ, ਹੋਏ ਜਨਮ ਸੁਹੇਲਾ। ਨਿਗੁਰੇ ਕਾਹੈ ਨੋ ਬੁਰਾ, ਨਹੀਂ ਜੇ ਬਣਨਾ ਕੁਛ, ਜਿਤਨੇ ਮਰਜ਼ੀ ਪਾਠ ਕਰੀ ਜਾਓ, ਜਿਤਨੇ ਮਰਜ਼ੀ ਸੇਵਾ ਕਰੀ ਜਾਓ। ਜੇ ਅਜੇ ਤੱਕ ਪੰਜਾਂ ਪਿਆਰਿਆਂ ਤੋਂ ਦੇਖਿਆ ਨਹੀਂ ਮਿਲੀ, ਮਨਮੁਖ ਦੇ ਤਲ 'ਤੇ ਖੜੇ ਹਾਂ, ਭਗਤੀ ਨੂੰ ਫਲ ਨਹੀਂ ਲੱਗ ਰਿਹਾ। ਮਨਮੁਖ ਭਗਤ ਕਰੇ ਬਿਨ ਸਤਿਗੁਰ, ਬਿਨਾਂ ਗੁਰੂ ਧਾਰਨ ਕੀਤੇ ਤੋਂ ਭਗਤੀ ਕਰ ਰਿਹਾ। ਬਿਨ ਸਤਿਗੁਰ ਭਗਤ ਨਾ ਹੋਵੇ ਤਾਂ ਨਹੀਂ ਭਗਤੀ ਨੂੰ ਫਲ, ਸਮਾਂ ਵੇਸਟ ਹੋ ਰਿਹਾ ਸਾਡਾ। ਔਰ ਫਿਰ ਜਿਤਨੇ ਕੁ ਸਵਾਸ ਬਾਕੀ ਨੇ, ਜਿਹੜੇ ਲੰਘ ਗਏ ਉਹ ਵਾਪਸ ਨਹੀਂ ਆਉਣੇ। ਅਗਲੇ ਦੀ ਕੋਈ ਗਰੰਟੀ ਨਹੀਂ, ਮੇਰੇ ਕੋਲ ਕੇਵਲ ਇੱਕੋ ਹੀ ਦਮ, ਜੇ ਕਿਤੇ ਇਹ ਵੀ ਬਿਰਥਾ ਨਾ ਚਲਾ ਜਾਏ, ਅੱਜ ਹੀ ਅਰਦਾਸ ਕਰ ਜਾਣਾ। ਜੇ ਇੱਕ ਵੀ ਨਿਗੋਰਾ ਬੈਠਾ ਨਾ, ਸਤਿਗੁਰ ਹੁਣ ਧੰਨ ਗੁਰੂ ਗੋਬਿੰਦ ਸਿੰਘ, ਧੰਨ ਧੰਨ ਮਾਤਾ ਸਾਹਿਬ ਕੌਰ, ਹੁਣ ਆਪਣੀ ਗੋਦ ਬਖਸ਼ ਦੇਣਾ। ਅੰਮ੍ਰਿਤ ਛੱਕ ਕੇ ਅੰਮ੍ਰਿਤ ਵੇਲਾ ਸੰਭਾਲੋ, ਘੱਟੋ ਘੱਟ ਸਵਾ ਘੰਟਾ ਕਹਿੰਦੇ ਸੀ ਗੁਰਮੁਖ ਪਿਆਰੇ, ਨਿੱਜੀ ਅਭਿਆਸ ਕਰੀਏ, ਵਾਹਿਗੁਰੂ ਬੋਲ ਕੇ ਸੁਣੋ। ਨਿਤਨੇਮ ਸੱਤਾਂ ਬਾਣੀਆਂ ਦਾ ਲਾਜ਼ਮੀ ਹੈ, ਨੇਮ ਨਾਲ ਗੁਰਦੁਆਰੇ ਜਾਈਏ, ਕਥਾ ਕੀਰਤਨ ਸੁਣੀਏ, ਇੱਕ ਇੱਕ ਸੈਡ ਪਾਠ ਘਰਾਂ 'ਚ ਆਰੰਭ ਕਰੀਏ, ਚਾਹੇ ਪੰਜ ਅੰਗ ਰੋਜ਼ਾਨਾ ਕਰੋ, ਸਾਲ 'ਚ ਇੱਕ ਸੈਡ ਪਾਠ ਦਾ ਭੋਗ ਪਾਓ, ਦੇਖੋ ਫਿਰ ਕਿਵੇਂ ਗੁਰੂ ਦੀ ਕਲਾ ਵਰਤੇਗੀ, ਤੁਹਾਡੇ ਘਰਾਂ 'ਚ ਦੁੱਖ ਜਾਣਗੇ।